जी सर। ਅੱਜ ਟੁਡੇ ਜਿੱਥੇ ਆਪਾਂ ਖੜੇ ਨੇ ਇੱਥੇ ਇਹ ਆਪਣਾ ਆਰਮੀ ਨੇ ਕੈਂਪ ਲਗਾਇਆ ਹੈ ਮਿਸਿਸ ਕੋਚਰ ਦੇ ਇਨੀਸ਼ੀਏਟਿਵ ਨਾਲ, ਜਿੱਥੇ ਫੀਮੇਲਸ ਨੂੰ ਆਪਾਂ ਸੈਨੀਟਰੀ ਪੈਡਸ ਇੱਥੇ ਡਿਸਟ੍ਰੀਬਿਊਟ ਕਰ ਰਹੇ ਨੇ। ਟੋਟਲ 10,000 ਸੈਨੀਟਰੀ ਪੈਡਸ ਅੱਜ ਦੀ ਡੇਟ 'ਚ ਇਹਨਾਂ ਨੇ ਐਕਵਾਇਰ ਕੀਤੇ ਹੈ ਤੇ ਕੱਲ ਵੀ ਕੀਤੇ ਸੀ, ਪਰਸੋਂ ਵੀ ਕੀਤੇ ਸੀ। ਐਂਡ ਇਹ ਐਵੇਂ ਦੀ ਦਿੱਕਤ ਹੈ ਜਿਹੜੀ ਲੋਕੀ ਖੁੱਲ੍ਹ ਕੇ ਦੱਸ ਨਹੀਂ ਸਕਦੇ ਤੇ ਇਟ ਇਜ਼ ਮੋਸਟ ਯੂਜ਼ਫੁਲ ਐਟ ਦਿਸ ਟਾਈਮ। ਨਾਲ ਹੀ ਸਾਡਾ ਦਾਣਾ ਮੰਡੀ 'ਚ ਵੈਟਰਨਰੀ ਕੈਂਪ ਲੱਗਿਆ ਹੋਇਆ ਹੈ ਜਿਹੜਾ BSF ਨੇ ਤੇ ਨਾਲ ਸਾਡੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੈਟਰਨਰੀ ਡਾਕਟਰਸ ਨੇ ਮਿਲ ਕੇ ਲਾਇਆ ਹੈਗਾ। ਤੇ ਤੁਸੀਂ ਜੇ ਆਪਣੀ ਮੱਝਾਂ ਦਾ ਇਲਾਜ ਕਰਾਉਣਾ ਚਾਹੁੰਦੇ ਹੋ ਤੇ ਤੁਸੀਂ ਉੱਥੇ ਐਨੀ ਟਾਈਮ ਜਾ ਸਕਦੇ ਹੋ। अच्छा ओके ਅੱਜ ਜਿਹੜਾ ਇੱਥੇ ਕੈਂਪ ਲਗਾਇਆ ਬੇਸਿਕਲੀ ਟੂ ਲੁੱਕ ਇਨਟੂ ਦ ਨੀਡਸ ਆਫ ਫੀਮੇਲਸ, ਕਿਉਂਕਿ ਫਲੱਡ ਕਰਕੇ ਕੁਝ ਜਿਹੜੀਆਂ ਬੇਸਿਕ ਨੀਡਸ ਹੁੰਦੀਆਂ ਨੇ ਲੇਡੀਜ਼ ਸਪੈਸ਼ਲੀ ਸੈਨੀਟਰੀ ਨੈਪਕਿਨਸ ਐਂਡ ਡਾਈਪਰਸ ਫॉर ਚਿਲਡਰਨ, ਉਹ ਅਸੀਂ ਇੱਥੇ ਡਿਸਟ੍ਰੀਬਿਊਟ ਕਰਨ ਆਏ। ਦੇ ਫੀਲ ਸ਼ਾਇ ਕਿ ਅਗਰ ਕੋਈ ਮੇਲ ਆਫਸਰ ਜਾਂ ਕੋਈ ਵੀ ਮੇਲ ਜੇ ਆ ਕੇ ਡਿਸਟ੍ਰੀਬਿਊਟ ਕਰੇ। ਸੋ ਪਰਸਨਲੀ ਵਿਜ਼ਿਟ ਕਰਨ ਦਾ ਮੇਰਾ ਆਹੀ ਮੋਟਿਵ ਸੀਗਾ ਕਿ ਐਟਲੀਸਟ ਮੈਂ ਖੁਦ ਉਹਨਾਂ ਨਾਲ ਫੇਸ ਟੂ ਫੇਸ ਗੱਲ ਕਰਾਂ, ਉਹਨਾਂ ਦੀ ਰਿਕੁਆਇਰਮੈਂਟਸ ਕੋਈ ਹੋਰ ਨੀਡਸ ਨੇ ਜਿਹੜੀਆਂ ਫੀਮੇਲ ਰਿਲੇਟਡ ਆ, ਕੋਈ ਬਿਮਾਰੀ ਕੁਛ ਇੱਦਾਂ ਦਾ, ਉਹ ਦੇਖ ਕੇ ਤੇ ਅਸੀਂ ਉਹਨਾਂ ਦਾ ਰਿਜ਼ੋਲਵ ਕਰ ਸਕੀਏ। ਐਂਡ ਵੀ ਆਰ ਡੂਇੰਗ ਦਿਸ ਇਨ ਵਿਦ ਦੀ ਹੈਲਪ ਆਫ ਦੀ ਸਿਵਲ ਐਡਮਿਨਿਸਟ੍ਰੇਸ਼ਨ। ਉਹਨਾਂ ਨੇ ਵੀ ਸਾਡੀ ਕਾਫੀ ਹੈਲਪ ਕੀਤੀ ਹੈ। ਜੁਆਇੰਟਲੀ ਆਰਮੀ ਐਂਡ ਸਿਵਲ ਵੀ ਆਰ ਵਰਕਿੰਗ ਟੂਗੈਦਰ ਤਾਂ ਕਿ ਫੈਮਲੀਜ਼ ਨੂੰ ਜਲਦੀ ਤੋਂ ਜਲਦੀ ਰਿਲੀਫ ਪ੍ਰੋਵਾਈਡ ਕਰ ਸਕੀਏ। ਆਪਣਾ ਇੱਕ ਨਾਮ ਦੱਸ ਦਿਓ ਤੇ ਕਿੰਨੀ ਦੇਰ ਤੋਂ ਕੈਂਪ ਚੱਲ ਰਿਹਾ ਤੇ ਕਿੰਨੀ ਦੇਰ ਬਾਅਦ ਚੱਲੇਗਾ? ਕਾਫੀ ਜਦੋਂ ਦਾ ਸ਼ੁਰੂ ਹੋਏ ਨੇ ਫਲੱਡਸ ਉਦੋਂ ਦਾ ਹੀ ਆਈ ਥਿੰਕ ਸਿੰਸ 26th ਆਪਣੇ ਅਗਸਤ ਦੇ ਚੱਲ ਰਹੇ ਤੇ ਜਦ ਤੱਕ ਇਹਨਾਂ ਦਾ ਪੂਰਾ ਸੈਟਿਸਫੈਕਸ਼ਨ ਨਹੀਂ ਹੁੰਦੀ ਹੈ ਤਦ ਤੱਕ ਇਹ ਕੈਂਪ ਚੱਲਦੇ ਹੀ ਰਹਿਣਗੇ। ਸੋ ਦੇਰ ਇਜ਼ ਨੋ ਫੁੱਲ ਸਟਾਪ, ਜਦ ਤੱਕ ਉਹ ਪੂਰਾ ਰਿਲੀਫ ਨਹੀਂ ਹੁੰਦਾ ਤਦ ਤੱਕ ਕੰਟੀਨਿਊ ਕਰਦੇ ਰਹਾਂਗੇ।